ਬੀਤੇ ਦਿਨੀ ਲੁਧਿਆਣਾ ਦੇ SDN ਪਬਲਿਕ ਸਕੂਲ ਮੁੰਡਿਆ ਕਲਾਂ 'ਚ ਇੱਕ 7ਵੀਂ ਕਲਾਸ ਦੇ ਵਿਦਿਆਰਥੀ ਨੂੰ 2 ਮਹੀਨੇ ਦੀ ਫੀਸ ਨਾ ਦਿੱਤੇ ਜਾਣ 'ਤੇ ਬਾਜੂ 'ਤੇ ਸਟੰਪ ਲਗਾਉਣ ਦਾ ਮਾਮਲਾ ਸਾਹਮਣੇ ਆਇਆ ਸੀ, ਜਿਸ ਤੋਂ ਬਾਅਦ ਲੁਧਿਆਣਾ ਐਜੂਕੇਸ਼ਨ ਐਡਮਿਨਿਸਟ੍ਰੇਸ਼ਨ ਵੱਲੋਂ ਆਪਣੀ 2 ਮੈਂਬਰੀ ਟੀਮ ਨੂੰ ਸਕੂਲ ਵਿੱਚ ਭੇਜ ਕੇ ਮਾਮਲੇ ਦੀ ਜਾਂਚ ਦੇ ਆਦੇਸ਼ ਦਿੱਤੇ ਗਏ ਸਨ। ਸਕੂਲ ਦੇ ਵਿੱਚੋਂ ਬੱਚੇ ਵੱਲੋਂ ਫੀਸ ਨਾ ਦਿੱਤੇ ਜਾਣ ਕਾਰਨ ਸਕੂਲ ਦੇ ਸਟਾਫ ਵੱਲੋਂ ਨਾ ਉਹਦੇ ਬਾਂਹ ਦੇ ਉੱਪਰ ਇੱਕ ਮੋਹਰ ਲਗਾ ਦਿੱਤੀ ਗਈ, ਸਟੈਂਪ ਲਗਾ ਦਿੱਤੀ ਗਈ ਫੀਸ ਨਾ ਦੇਣ ਦੀ। ਸਾਡੇ ਕੋਲ ਸ਼ਿਕਾਇਤ ਆ ਚੁੱਕੀ ਆ, ਸ਼ਿਕਾਇਤ ਦੀ ਅਸੀਂ ਕਾਰਵਾਈ ਕਰਾਉਣ ਤੋਂ ਪਹਿਲਾਂ ਅਸੀਂ ਇਨਕੁਆਇਰੀ ਕਰਾਵਾਂਗੇ। ਇਨਕੁਆਇਰੀ ਕਰਾ ਕੇ ਜੋ ਵੀ ਵੱਧ ਤੋਂ ਵੱਧ ਜਿਹੜੀ ਸਜ਼ਾ ਦੇਣੀ ਬਣਦੀ ਹੈ ਅਸੀਂ ਉਹ ਰਿਕਮੈਂਡ ਕਰਾਂਗੇ, ਕਿਉਂਕਿ ਇਹ ਮਨੁੱਖੀ ਅਧਿਕਾਰਾਂ ਦੀ ਵੀ ਉਲੰਘਣਾ, ਇੱਕ ਬੱਚੇ ਦੀ ਹਰਾਸਮੈਂਟ ਵੀ ਆ। ਫੀਸ ਨਾ ਦੇਣਾ ਵੱਖਰੀ ਗੱਲ ਆ, ਪਰ ਬੱਚੇ ਨੂੰ ਹਰਾਸ ਨਹੀਂ ਕੀਤਾ ਜਾ ਸਕਦਾ। ਉੱਥੇ ਪੀੜਿਤ ਪਰਿਵਾਰ ਵੱਲੋਂ ਵੀ ਕਿਹਾ ਗਿਆ ਕਿ ਪ੍ਰਸ਼ਾਸਨ ਦੇ ਹਰਕਤ ਤੇ ਆਉਣ ਤੇ ਹੀ ਸਕੂਲ ਪ੍ਰਸ਼ਾਸਨ ਵੱਲੋਂ ਮਾਫੀਨਾਮਾ ਦਿੱਤਾ ਗਿਆ ਅਤੇ ਉਹਨਾਂ ਦੀ ਵੀ ਮਾਫੀ ਦੀ ਸਹਿਮਤੀ ਹੋ ਗਈ ਹੈ। ਮੇਰਾ ਨਾਂ ਜੀ ਕੁਲਦੀਪ ਸਿੰਘ ਹੈ ਜੀ, ਤੇ ਮੇਰਾ ਬੇਟਾ ਸਕੂਲ ਗਿਆ ਸੀ, ਮਤਲਬ ਕਿ ਸਾਡੀ ਥੋੜੀ ਫੀਸ ਬੱਚੇ ਦੀ ਰੁਕੀ ਹੋਈ ਸੀ 2-3 ਮਹੀਨੇ ਦੀ, ਤੇ ਉਹਨਾਂ ਨੇ ਕੋਈ ਇਹਦੀ ਤੇ ਬੁੱਕਸ ਤੇ ਨਹੀਂ ਲਿਖਿਆ, ਕੋਈ ਗੱਲਬਾਤ ਨਹੀਂ ਕੀਤੀ, ਚੱਕ ਕੇ ਉਹਨਾਂ ਨੇ ਇਹਦੇ ਬਾਂਹ ਤੇ ਸਟੈਂਪ ਲਗਾ ਦਿੱਤੀ ਹੈ। ਬੇਟਾ ਰੋਂਦਾ ਘਰਨ ਨੂੰ ਆਇਆ, ਮਿਸਿਜ ਨੇ ਮੈਨੂੰ ਫੋਨ ਕੀਤਾ, ਮੈਂ ਆਟੋ ਤੋਂ ਆਇਆ, ਮੈਂ ਕਿਹਾ ਕੀ ਹੋਇਆ, ਕਹਿੰਦੇ ਇਸ ਤਰ੍ਹਾਂ ਗੱਲਬਾਤ ਹੋਈ। ਤੇ ਮੈਂ ਆਪਾਂ ਪ੍ਰਿੰਸੀਪਲ ਨੂੰ ਸਗੋਂ ਪੁੱਛਣਗੇ ਵੀ ਚਲੋ ਨੋਰਮਲ ਮੈਡਮ ਨੇ ਕਿਸੇ ਨੇ ਇਹ ਲਗਾ ਦਿੱਤੀ ਹੋਊਗੀ ਸਟੈਂਪ, ਤੇ ਪੁੱਛ ਕੇ ਆਉਂਦੇ ਹਾਂ। ਲੇਕਿਨ ਅਸੀਂ ਤਾਂ ਨੋਰਮਲ ਪੁੱਛਣਗੇ ਤੇ ਮੈਡਮ ਅੱਗੋਂ ਪ੍ਰਿੰਸੀਪਲ ਕਹਿੰਦੀ ਆ ਕਿ ਇਹ ਤਾਂ ਮੇਰੀ ਹੀ ਕਹਿਣ 'ਤੇ ਹੋਇਆ, ਉਹਨੇ ਸਾਡੇ ਕਹਿਣ ਤੋਂ ਪਹਿਲਾਂ ਹੀ ਇਹ ਲਫ਼ਜ਼ ਕਹਿ ਦਿੱਤੇ। ਨਾਮ ਹਰਸ਼ਦੀਪ ਸਿੰਘ, ਕਲਾਸ 7th। ਅੱਜ ਸਕੂਲ ਗਿਆ, ਮੈਮ ਨੇ ਕਿਹਾ ਹੱਥ ਕਰੋ, ਮੈਨੇ ਹੱਥ ਕਿਹਾ, ਮੈਮ ਨੇ ਹੱਥ ਮੈਂ ਸਟੈਂਪ ਲਗਾ ਦੀ, ਮੈਨੂੰ ਕਿਹਾ ਜੀ ਪੈਨਸ ਕੋ ਦਿਖਾਉਣੀ ਚਾਹੀਦੀ, ਨਹੀਂ ਤਾਂ ਕੱਲ੍ਹ ਆਪਣੇ ਮੂੰਹ 'ਤੇ ਲਗਾਈ ਜਾਏਗੀ। ਮੈਂ ਘਰ ਆਇਆ, ਮੈਨੇ ਕਿਹਾ ਮੰਮਾ ਆਪਣੀ ਫੀਸ ਨਹੀਂ ਦੀ, ਮੰਮਾ ਕਹਿੰਦੇ ਦੇ ਦੇਂਗੇ, ਨਹੀਂ ਤਾਂ ਮੰਮਾ ਮੇਰੇ ਸਾਥ ਗਏ। ਮੈਮ ਨੂੰ ਪਾਪਾ ਪੁੱਛਣੇ ਗਏ ਤੇ ਸਟੈਂਪ ਕਿਉਂ ਲਗਾਈ, ਉਹਨਾਂ ਨੇ ਪਾਪਾ ਉਲਟਾ ਸਿੱਧਾ ਬੋਲਿਆ ਸੀ। ਜਦ ਇਸ ਸੰਬੰਧ ਵਿੱਚ ਸਕੂਲ ਪ੍ਰਸ਼ਾਸਨ ਨਾਲ ਗੱਲਬਾਤ ਕੀਤੀ ਗਈ ਤਾਂ ਉਹਨਾਂ ਵੱਲੋਂ ਆਪਣੀ ਗਲਤੀ ਨੂੰ ਮੰਨਦਿਆਂ ਕਿਹਾ ਗਿਆ ਕਿ ਉਹਨਾਂ ਵੱਲੋਂ ਮਾਫੀਨਾਮਾ ਦੇ ਦਿੱਤਾ ਗਿਆ ਹੈ ਅਤੇ ਬੱਚੇ ਦੇ ਪਰਿਵਾਰਕ ਮੈਂਬਰਾਂ ਤੋਂ ਵੀ ਮਾਫੀ ਮੰਗ ਲਈ ਗਈ ਹੈ। ਮਾਰਾ ਉਸ ਦਿਨ ਨਾ ਸੈਕਿੰਡ ਲਾਸਟ ਇਗਜ਼ਾਮ ਥਾ ਬੱਚੋਂ ਕਾ, ਤੋ ਮੈਨੇ ਬੋਲਾ ਇਸਕੇ ਬਾਅਦ ਹਮਨੇ ਸਮਰ ਵਕੇਸ਼ਨ ਕਰ ਦੇਣੀ ਹੈ, ਤੋ ਜਿਨਕਾ ਬੈਲੈਂਸ ਹੈ ਉਨ ਬੱਚੋਂ ਕੋ ਨਾ ਯੇ ਡਿਪੋਜ਼ਿਟ ਕੀ ਸਟੈਂਪ ਹੈ, ਫੀਸ ਡਿਪੋਜ਼ਿਟ ਕੀ, ਤੋ ਉਨਕੀ ਕਾਪੀਆਂ ਪੇ ਲਗਾ ਦੋ। ਤੋ ਇਗਜ਼ਾਮ ਥਾ ਤੋ ਕੋਈ ਬੱਚੇ ਲੈ ਕੇ ਆਏ ਥੇ ਕਾਪੀਆਂ, ਕੋਈ ਨਹੀਂ ਲੈ ਕੇ ਆਏ ਥੇ, ਤੋ ਬੱਚੋਂ ਨੇ ਕਿਸੇ ਨੇ ਆਪਣੇ ਕੁਸਚਨ ਪੇਪਰ ਕੇ ਉਸ ਪੇ ਲਵਾ ਲਈ, ਕਿਆ ਨਾਮ ਹੈ, ਜੋ ਬੁੱਕ ਲੈ ਕੇ ਆਏ ਥੇ ਲਰਨ ਕਰਨੇ ਕੇ ਲੀਏ, ਔਰ ਕਿਸੇ ਨੇ ਕਾਪੀ ਪੇ ਲਗਵਾ ਲਈ, ਔਰ ਯੇ ਬੋਲਤਾ ਮੇਰੇ ਪਾਸ ਕੁਛ ਨਹੀਂ ਹੈ। ਬਸ ਵੋ ਉਹਨੇ ਮੈਡਮ ਨੇ ਵਹਾਂ ਪੇ ਟੇਬਲ ਪੇ ਪੜੀ ਥੀ, ਤੋ ਮੈਡਮ ਨੇ ਅਭੀ ਉਠਾਈ ਵੀ ਨਹੀਂ, ਉਸ ਲੜਕੇ ਨੇ ਪਹਿਲੇ ਉਠਾ ਲਈ, ਤੋ ਫਿਰ ਮੈਡਮ ਨੇ ਵੀ ਆਪਣਾ ਹੱਥ ਕਰਕੇ ਉਸਕੋ ਲਗਾ ਦੀ, ਔਰ ਮੁਝੇ ਇਸਕੇ ਬਾਰੇ ਮੈਂ ਕੁਛ ਨਹੀਂ ਪਤਾ। ਮੁਝੇ ਤਬ ਪਤਾ ਚਲਾ ਜਬ ਇਸਕੇ ਪੇਰੈਂਟਸ ਆ ਕੇ ਮੇਰੇ ਪਾਸ ਹੰਗਾਮਾ ਕਰਨੇ ਲੱਗ ਗਏ, ਵੋ ਮੁਝੇ ਇਤਨੀ ਗੰਦੀ ਗੁੰਦੀ ਬਾਤੇਂ ਬੋਲ ਕੇ ਗਏ। ਸੁਰਿੰਦਰ ਅਰੋੜਾ ਦੇ ਨਾਲ ਲੁਧਿਆਣਾ ਵਿਊ।